ਇਹ ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਜਸ਼ਨ ਮਨਾਏ ਜਾਣੇ ਸੀ, ਖੁਸ਼ੀਆਂ ਦਾ ਮਾਹੌਲ ਹੋਣਾ ਸੀ, ਪਰ ਇਸ ਸਮੇਂ ਮਾਤਮ ਪਸਰਿਆ ਹੋਇਆ ਹੈ ਕਿਉਂਕਿ ਇਸ ਘਰ ਦੇ ਵਿੱਚ ਕੁਵੈਤ ਤੋਂ ਭਾਰਤ ਆਉਣ ਵਾਲੇ ਨਵਾਬ ਖਾਨ ਦੀ ਮ੍ਰਿਤਕ ਦੇਹ ਘਰ ਪਹੁੰਚੀ ਹੈ। ਦੋ ਦਿਨ ਬਾਅਦ ਛੁੱਟੀ ਲੈ ਕੇ ਪੋਤੇ ਦੀ ਲੋਹੜੀ ਮਨਾਉਣ ਦੇ ਲਈ ਨਵਾਬ ਖਾਨ ਨੇ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਕੁਵੈਤ ਦੇ ਵਿੱਚ ਹੀ ਮੌਤ ਹੋ ਗਈ ਤੇ ਮ੍ਰਿਤਕ ਦੇਹ ਘਰ ਪਹੁੰਚ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਕਰੀਬ 12 ਸਾਲ ਪਹਿਲੇ ਨਵਾਬ ਖਾਨ ਕੁਵੈਤ ਗਏ ਸੀ ਚੰਗੇ ਰੁਜ਼ਗਾਰ ਦੇ ਲਈ, ਚੰਗੇ ਭਵਿੱਖ ਦੇ ਲਈ, ਅਤੇ ਉੱਥੇ ਹੀ ਰਹਿ ਰਹੇ ਸਨ। ਟਰੱਕ ਡਰਾਈਵਰੀ ਦਾ ਕੰਮ ਕਰਦੇ ਸਨ। ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਬਲੱਡ ਪ੍ਰੈਸ਼ਰ ਵਧਣ ਦੇ ਕਾਰਨ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਬ੍ਰੇਨ ਅਟੈਕ ਆਇਆ ਅਤੇ ਸਿਰ ਦਾ ਆਪਰੇਸ਼ਨ ਵੀ ਹੋਇਆ ਅਤੇ ਉਹ ਕੋਮਾ 'ਚ ਚਲੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਜਦੋਂ ਇਹ ਖਬਰ ਪਰਿਵਾਰ ਤੱਕ ਪਹੁੰਚੀ ਤਾਂ ਪਰਿਵਾਰ ਦੇ ਵਿੱਚ ਸੋਗ ਪਸਰ ਗਿਆ। ਨਵਾਬ ਖਾਨ ਦੀ ਕੁਵੈਤ ਤੋਂ ਮ੍ਰਿਤਕ ਦੇ ਘਰ ਪਹੁੰਚੀ ਹੈ, ਤਾਬੂਤ ਨਾਲ ਚੰਬੜ ਕੇ ਉਹਨਾਂ ਦੀਆਂ ਧੀਆਂ ਵਿਰਲਾਪ ਕਰ ਰਹੀਆਂ ਨੇ। ਜਿਸ ਘਰ ਦੇ ਵਿੱਚ ਖੁਸ਼ੀਆਂ ਹੋਣੀਆਂ ਸੀ, ਉੱਥੇ ਹੁਣ ਮਾਤਮ ਪਸਰਿਆ ਹੋਇਆ। ਇਹ ਤਸਵੀਰਾਂ ਸੰਗਰੂਰ ਦੇ ਭੁੱਲਰ ਹੇੜੀ ਪਿੰਡ ਦੀਆਂ ਨੇ, ਜਿੱਥੋਂ ਦੇ ਰਹਿਣ ਵਾਲੇ ਇੱਕ ਨਵਾਬ ਪਰਿਵਾਰ ਦੇ ਵਿੱਚ ਮਾਤਮ ਪਰਸਿਆ ਹੋਇਆ ਹੈ। ਨਵਾਬ ਖਾਨ ਦੀ ਮ੍ਰਿਤਕ ਦੇ ਕੁਵੈਤ ਤੋਂ ਇੱਥੇ ਘਰ ਪਹੁੰਚੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਸਰਕਾਰ ਨੂੰ ਵੀ ਗੁਹਾਰ ਲਗਾਈ ਗਈ ਹੈ ਕਿ ਪੰਜਾਬ ਦੇ ਅਤੇ ਦੇਸ਼ ਦੇ ਨੌਜਵਾਨਾਂ ਦੇ ਲਈ ਆਪਣੇ ਹੀ ਮੁਲਕ ਵਿੱਚ ਰੁਜ਼ਗਾਰ ਮੁਹੱਈਆ ਕਰਵਾਇਆ ਜਾਏ ਤਾਂ ਜੋ ਵਿਦੇਸ਼ਾਂ ਵੱਲ ਰੁੱਖ ਨਾ ਕਰਨ ਅਤੇ ਨਾ ਹੀ ਪਰਿਵਾਰ ਨੂੰ ਐਡਾ ਦੁੱਖ ਝੱਲਣਾ ਪਏ। ਕੁਵੈਤ 'ਚ ਗਏ ਹੋਏ ਸੀਗੇ, 10-15 ਸਾਲ ਹੋ ਗਏ। ਜੁੰਮੇ ਵਾਲੇ ਦਿਨ ਗੱਲ ਹੋਈ ਸੀ, ਪਿਛਲੇ ਜੁੰਮੇ ਨੂੰ ਠੀਕ ਠਾਕ ਸੀ, ਕੋਈ ਪ੍ਰੋਬਲਮ ਨਹੀਂ ਸੀ ਜੁੰਮੇ ਵੀ। ਬਸ ਜੁੰਮੇ ਵਾਲੇ ਤੋਂ ਬਾਅਦ 12 ਵਾਲੇ ਦਿਨ ਵੀ ਬਿਮਾਰ ਹੋਏ ਨੇ ਰਾਤ ਨੂੰ। ਬਸ ਉਦੋਂ ਪਹਿਲਾਂ ਕੋਈ ਪ੍ਰੋਬਲਮ ਨਹੀਂ, ਸਹੀ ਸਲਾਮਤ ਦੀ ਫੋਨ 'ਤੇ ਗੱਲ ਵੀ ਹੋਈ ਹੈ, ਵੀਡੀਓ ਕਾਲ ਨਾਲ ਵੀ ਗੱਲ ਹੋਈ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਕੀ ਅਟੈਕ ਹੋਇਆ? ਡਾਕਟਰ ਦੱਸਦੇ ਵੀ ਬਲੱਡ ਪ੍ਰੈਸ਼ਰ ਵਾਲਾ, ਬੀ ਪੀ ਵੱਧ ਗਿਆ ਸੀਗਾ, ਅਟੈਕ ਦੀ ਦੌਰਾਨ ਹੀ ਹੋਇਆ ਜੀ। ਦਾਖਲ ਰੱਖਿਆ ਉਹਨਾਂ ਨੇ ਕਈ ਹਫ਼ਤੇ ਵਾਂਗੂ, ਫਿਰ ਕਹਿੰਦੇ ਸਿਰ ਦਾ ਆਪਰੇਸ਼ਨ ਕਰਿਆ, ਕੋਮਾ 'ਚ ਚਲੇ ਗਏ, ਫਿਰ ਦੱਸਿਆ ਉਹਨਾਂ ਨੇ ਵੀ ਉਹ ਤਾਂ ਪੂਰੇ ਹੋ ਗਏ। ਕੋਈ ਹੋਰ ਵੀ ਆਪਣੇ ਪਰਿਵਾਰ 'ਚ ਉੱਥੇ ਉਹਨਾਂ ਨਾਲ ਗਿਆ ਜਾਂ ਉੱਥੇ ਇਕੱਲੀ ਸੀ? ਨਹੀਂ, ਇਕੱਲੀ ਸੀਗੀ ਜੀ। ਉੱਥੇ ਆਉਣਾ ਕਦੋਂ ਸੀ ਉਹਨਾਂ ਨੇ? ਆਉਣਾ ਬਸ ਆਹੀ 2-3 ਦਿਨਾਂ ਤੱਕ ਆ ਜਾਣਾ ਦੀ ਉਹਨਾਂ ਨੇ ਛੁੱਟੀ ਮਿਲੀ ਹੋਈ ਸੀਗੀ 2 ਮਹੀਨਿਆਂ ਦੀ। ਪ੍ਰੋਬਲਮ ਨਹੀਂ ਦੀ ਜੀ, 2-3 ਸਾਲ ਜਮੀ ਠੀਕ ਤੇ ਗਏ। ਲੋਹੜੀ 'ਤੇ ਆਉਣਾ ਸੀ 1 ਤਰੀਕ ਨੂੰ ਜੀ, ਉਹੀ ਵੀ ਛੁੱਟੀ ਲੈਤੀ ਹੋਈ ਸੀ 2 ਮਹੀਨਿਆਂ ਦੀ। ਹਾਂ ਜੀ, ਉਹ ਸਾਰੀ ਤਿਆਰੀ ਕਰੀ ਹੋਈ ਸੀ, ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ 2 ਭੈਣਾਂ ਨੇ, ਮੈਂ ਇਕੱਲਾ ਭਾਈ ਹਾਂ। ਮੰਮੀ ਡੈਡੀ ਨੇ, ਮੰਮੀ ਹੈਗੀ ਹੈ ਜੀ। ਮੇਰਾ ਨਾਮ ਰਫੀਕ ਮੁਹੰਮਦ ਹੈ ਜੀ, ਮੰਗੂ ਕਹਿੰਦੇ ਨੇ। ਇਹ ਮੇਰਾ ਬਰਾਦਰ ਤੀ ਜੀ, ਇਹਨੂੰ 10-12 ਸਾਲ ਹੋ ਗਏ ਉੱਧਰ ਗਏ। ਕਿੱਥੇ ਗਏ ਸੀ? ਇਹ ਕੁਵੈਤ ਗਏ ਤੇ ਜੀ, ਪਰ ਉਹ ਗੱਡੀ ਵਧੀਆ ਚਲਾਉਂਦੇ ਸੀ। ਇਹ ਗੱਲਬਾਤ ਹੋਈ ਹੈ ਸਾਡੇ ਨਾਲ, ਮੁੰਡੇ ਦੀ ਲੋਹੜੀ 'ਤੇ ਆਉਣਾ ਦੀ ਨੇ ਆਹ 6 ਤਰੀਕ ਨੂੰ। ਉਹ ਕਿਤੇ ਸ਼ਾਮ ਨੂੰ ਬਸ ਕਿਤੇ ਪੈ ਗਿਆ, ਕਿਤੇ ਆ ਵੱਧ ਗਿਆ ਉਹਦਾ ਬੀ ਪੀ, ਰਾਤ ਨੂੰ ਕਿਤੇ ਟੈਕ ਟੂਕ ਹੋ ਗਿਆ ਵੀ ਤੜਕੇ। ਹੁਣ ਦਾਖਲ ਵੀ ਕਰਿਆ, ਉਹਦਾ ਸਿਰ ਦਾ ਆਪਰੇਸ਼ਨ ਹੋਇਆ ਸੀ ਜੀ, 4-5 ਦਿਨ ਦਾਖਲ ਹੋਇਆ। ਸਾਨੂੰ ਪਰਚੀ ਉੱਥੇ ਕਿਤੇ ਪਤਾ ਲੱਗਿਆ ਵੀ ਉਹਦਾ ਅਟੈਕ ਹੋ, ਡੈਥ ਹੋ ਗਈ। ਹਾਂ ਜੀ, ਨਾ ਜੀ ਆਈ ਸੀ 6 ਨੂੰ। ਹਾਂ ਜੀ, ਬਸ ਆਹ ਗੱਲ ਹੋ ਗਈ ਬਸ। ਉੱਥੇ ਕੁਵੈਤ ਦੇ ਵਿੱਚ ਕਿੱਥੇ, ਜਿਹੜੇ ਏਰੀਏ ਦੇ ਵਿੱਚ? ਸ਼ਹਿਰ ਤਾਂ ਨਹੀਂ ਜੀ ਸਾਨੂੰ ਪਤਾ, ਕੁਵੈਤ ਛੋਟੇ ਹੀ ਹੈ ਜੀ, ਇੱਕੇ ਸ਼ਹਿਰ, ਉੱਥੇ ਵੱਡੇ ਹੀ ਹੈ ਜੀ, ਬਾਲੇ ਸ਼ਹਿਰ ਨਹੀਂ ਹੈ ਜੀ। ਅੱਛਾ, ਪਰ ਪਰਿਵਾਰ 'ਚ ਹੁਣ ਕੌਣ ਕੌਣ ਆ ਪਿੱਛੇ ਉਹਨਾਂ ਦੇ? ਕੌਣ ਜੀ, ਬਸ ਇੱਕ ਮੁੰਡਾ ਜੀ, 2 ਗੁੱਡੀਆਂ ਨੇ, ਵਿਆਹੀਆਂ ਹੋਈਆਂ ਨੇ, ਬਸ ਘਰ ਵਾਲੀ। ਇਹਨੂੰ ਹੋ ਗਿਆ ਜੀ 1 ਸਾਲ 4-5 ਮਹੀਨੇ ਹੋਏ ਨੇ, ਉਦੋਂ ਠੀਕ ਠਾਕ ਹੋ ਗਿਆ ਜੀ। ਪਹਿਲਾਂ ਵੀ ਢਿੱਲੀ ਸੀ, ਠੀਕ ਹੋ ਕੇ ਦੁਬਾਰੇ ਗਿਆ ਸੀ। ਇਹ ਸਾਡੇ ਪਿੰਡ ਦਾ ਹੋਣਹਾਰ ਜਵਾਨ ਸੀਗਾ, ਕੁਵੈਤ ਗਏ ਸੀ। ਇਹ ਛੋਟਾ ਪਰਿਵਾਰ ਨਾਲ ਇਹ ਵਿਚਾਰੇ ਸੰਬੰਧ ਰੱਖਦੇ ਸੀ। ਸਾਨੂੰ ਬਹੁਤ ਦੁੱਖ ਹੋਇਆ ਕਿਉਂਕਿ ਅੱਜ ਸਾਡੇ ਇਸ ਨੌਜਵਾਨ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ। ਸਾਰਾ
रिश्तेदार भैन भरा नगर निवासी असी गम के माहौल दे विच आ, पर दूसरे पास असी सरकारां नूं साडियां नूं दोष दे रहे जे साडे बच्चियां नूं रुजगार इत्थे मिलन तां साडे परिवार दे जिहड़े बच्चे ने अपने मां प्यो तों दूर ना होण, क्योंकि जिवें दूसरियां कंट्रियां भी क्योंकि उन्हां दे जवाक किहड़ा साडे कोले इधरले साडे सूबिआं दे विच या देशां दे विच आउंदे ने, जे सानूं इत्थे रुजगार दा कोई मुल नहीं मिलदा तां असी परिवारां दे विचों लखां रुपया ला के भेज रहे हाँ, पर उधरलियां सरकारां नूं असी अजे भी यह है भी जड़ी जिहड़ी मोह मिट्टी है डेड बॉडी इत्थे भेजी है, असी उह सरकारां दा धन्नवाद भी करदे हाँ जिहड़ा असी अपने हत्थी इस परिवार जो किरिया कर्म ने वो अपने हत्थी कर रहे ने, उधरलियां सरकारां दा असी धन्नवाद करदे हाँ, पर इत्थे जिहड़ियां सरकारां नूं बेशक हिंदुस्तान दी सरकार है बेशक स्टेटां दीआं ने उहनां नूं असी दोष भी दे रहे हैं, तो सरकारां नूं इस पासे नूं ध्यान देना चाहिए भी साडे बच्चे साडे मां प्यों दे परिवारां दे नाल ना टुटन इत्थे रुजगार देण गमगीन माहौल दे विच जिस असी साडा नगर विचर रहे हैं।